54 ਕਿਲੋ ਤੋਂ ਹੀ ਖੇਡਣੀ ਸਟਾਰਟ ਕੀਤੀ ਆ ਤੇ ਕਾਫੀ ਟਾਈਮ ਹੋ ਗਿਆ, ਜਾਣੀ ਕਿ 6-7 ਸਾਲ ਤੋਂ ਮੈਂ ਓਪਨ ਦੇ ਵਿੱਚ ਸਟਾਰਟਿੰਗ ਕਰ ਲਈ ਸੀਗੀ। ਪਹਿਲਾਂ 70 ਕਿਲੋ ਦੇ ਮੈਚ ਖੇਡਦਾ ਸੀ, ਹੌਲੀ ਹੌਲੀ ਓਪਨ ਦੇ ਵਿੱਚ ਸਟਾਰਟਿੰਗ ਹੋ ਗਈ। ਸਾਡੇ ਪਿੰਡ ਪੱਧਰ ਦੀ ਵਧੀਆ ਟੀਮ ਹੁੰਦੀ ਸੀ। ਕੁਲਦੀਪ ਕੁਮਾਰ ਸਾਡੇ ਪਿੰਡ ਦਾ ਹੀ, ਭੋਲਾ ਭਾਜੀ ਜਿਹਨਾਂ ਨੂੰ ਸਾਡੇ ਸੀਨੀਅਰ ਪਲੇਅਰ ਆ, ਉਹਨਾਂ ਨੂੰ ਹੀ ਆਪਣਾ ਉਸਤਾਦ ਮੰਨਦਾ। ਉਸ ਤੋਂ ਬਾਅਦ ਮੰਗੀ ਉਸਤਾਦ ਜੀ, ਕਬੱਡੀ ਦੇ ਕਿੰਗ, ਉਹਨਾਂ ਦੀ ਟੀਮ ਵਿੱਚ ਖੇਡਦਾ। ਦੁੱਲਾ ਬੱਗਾ ਪਿੰਡ, ਮੱਖਣ ਮੱਖੀ, ਰੇਸ਼ਮ ਭਾਜੀ, ਉਹਨਾਂ ਦੇ ਨਾਲ ਮੈਂ ਜਦੋਂ ਕਬੱਡੀਆਂ ਪਾਉਂਦਾ ਸੀ, ਮੈਂ ਬਹੁਤ ਆਸਾਨ ਵਧੀਆ ਲੱਗਦਾ ਸੀਗਾ, ਬਹੁਤ ਆਸਾਨ ਤਰੀਕੇ ਨਾਲ ਵਧੀਆ ਕਬੱਡੀਆਂ ਪੈਂਦੀਆਂ ਜੀ। ਟੀਮ 'ਤੇ ਪ੍ਰੈਸ਼ਰ ਹੁੰਦਾ ਵਾ, ਉੱਧਰੋਂ ਜਾਫ ਲਾਈਨ 'ਤੇ ਪ੍ਰੈਸ਼ਰ ਹੋ ਜਾਂਦਾ, ਰੇਡ ਲਾਈਨ 'ਤੇ ਪ੍ਰੈਸ਼ਰ ਹੋ ਜਾਂਦਾ, ਜੱਫੇ ਬਰੋਬਰ ਹੋਏ ਹੁੰਦੇ ਆ। ਅਤੇ ਮੰਗੀ ਭਾਜੀ ਬਹੁਤ ਹੀ ਇੱਦਾਂ ਤਰੀਕੇ ਦੇ ਨਾਲ ਸਾਨੂੰ ਵਧਾਉਂਦੇ ਆ ਕਿ ਅਸੀਂ ਫਸਿਆ ਹੋਇਆ ਮੈਚ ਵੀ ਕੱਢ ਲਈਦਾ। ਇਹ ਸਟਾਰਟਿੰਗ ਦੇ ਵਿੱਚ ਜੀ ਜਦੋਂ ਮੈਂ ਬੇਟ ਦੇ ਮੈਚ ਖੇਡਦਾ ਹੁੰਦਾ ਸੀ, ਪਹਿਲਾਂ ਮੈਂ ਸਟੋਪਰ ਹੀ ਸੀਗਾ। 2010-11 ਦੇ ਵਿੱਚ ਜਦੋਂ ਓਪਨ ਦੇ ਵਿੱਚ ਆਇਆ ਹੌਲੀ ਹੌਲੀ, ਅਤੇ ਮੇਰੇ ਚਾਚਾ ਜੀ ਦਾ ਕਹਿਣਾ ਸੀਗਾ ਨਹੀਂ ਤੂੰ ਕਬੱਡੀਆਂ ਪਾਉਣਾ, ਕਬੱਡੀਆਂ ਵਧੀਆ ਪਾਉਣਾ, ਤੂੰ ਕਬੱਡੀਆਂ ਪਾਇਆ ਕਰ। ਪਰ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਜਾਫੀ ਸੀਗਾ। ਇਹ ਤਾਂ ਜੀ ਕੋਈ ਕਰਦਾ ਵਾ, ਕੋਈ ਨਹੀਂ ਕਰਦਾ, ਸਾਰਿਆਂ ਨੂੰ ਇੱਕੋ ਥਾਂ ਰੱਖਣਾ ਵਧੀਆ ਗੱਲ ਨਹੀਂ ਗੀ। ਕਬੱਡੀ ਪਲੇਅਰ ਇੱਦਾਂ ਨਹੀਂ ਗਾ ਵੀ ਸਾਰੇ ਹੀ ਨਸ਼ਾ ਕਰਕੇ ਖੇਡਦੇ। 2016 ਦੇ ਵਿੱਚ ਇੰਜਰੀ ਆ ਗਈ ਸੀ ਜ਼ਿਆਦਾ ਬਾਂਹ ਦੇ ਵਿੱਚ, ਉਸ ਤੋਂ ਬਾਅਦ ਰਿਕਵਰੀ ਕਰਨੀ ਬਹੁਤ ਮੁਸ਼ਕਿਲ ਹੋ ਰਹੀ ਸੀ, ਮੇਰੇ ਤੋਂ ਪ੍ਰੈਕਟਿਸ ਨਹੀਂ ਹੋ ਰਹੀ ਸੀ। ਅਤੇ ਐਤਕੀ ਥੋੜ੍ਹਾ ਜਿਹਾ ਜੀ ਠੀਕ ਆ, ਐਤਕੀ ਪੂਰਾ ਜ਼ੋਰ ਮਾਰਾਂਗੇ ਬਾਬੇ ਦੀ ਕਿਰਪਾ ਨਾਲ। ਅੱਜ ਤੁਹਾਨੂੰ ਅਸੀਂ ਕਬੱਡੀ ਦੇ ਅਜਿਹੇ ਖਿਡਾਰੀ ਨਾਲ ਮਿਲਾਉਣ ਜਾ ਰਹੇ ਹਾਂ ਜੋ ਹਰਫਨਮੌਲਾ ਖਿਡਾਰੀ ਦੇ ਤੌਰ 'ਤੇ ਜਾਣਿਆ ਜਾਂਦਾ ਹੈ ਕਬੱਡੀ ਖੇਡ ਦੇ ਵਿੱਚ। ਇਹ ਖਿਡਾਰੀ ਜਿੱਥੇ ਰੇਡਾਂ ਵੀ ਪਾਉਂਦਾ ਹੈ, ਉੱਥੇ ਸਮਾਂ ਆਉਣ 'ਤੇ ਜਦੋਂ ਟੀਮ ਨੂੰ ਜ਼ਰੂਰਤ ਹੁੰਦੀ ਹੈ ਤਾਂ ਜਾਫ ਲਾਈਨ 'ਚ ਖੜ੍ਹ ਕੇ ਵੀ ਕਈ ਵੱਡੇ ਰੇਡਰਾਂ ਨੂੰ ਜੱਫੇ ਲਾ ਦਿੰਦਾ ਹੈ ਅਤੇ ਮੈਚਾਂ ਦਾ ਮੁੱਖ ਮੋੜ ਦਿੰਦਾ ਹੈ। ਸਾਡੇ ਨਾਲ ਮੌਜੂਦ ਹਨ ਹੈਪੀ ਬਲੇਰ ਜੀ, ਅਤੇ ਆਓ ਉਹਨਾਂ ਤੋਂ ਜਾਣਦੇ ਹਾਂ ਉਹਨਾਂ ਨੇ ਕਬੱਡੀ ਕਦੋਂ ਖੇਡਣੀ ਸ਼ੁਰੂ ਕੀਤੀ ਔਰ ਉਹਨਾਂ ਨੇ ਹੁਣ ਤੱਕ ਕਿੱਥੇ ਕਿੱਥੇ ਭਾਰਤ ਤੋਂ ਇਲਾਵਾ ਕਬੱਡੀ ਖੇਡੀ। ਜੀ ਮੈਂ ਦੁਬਈ ਦੇ ਵਿੱਚ ਗਿਆ 3 ਸਾਲ ਅਤੇ ਨਿਊਜ਼ੀਲੈਂਡ ਖੇਡਿਆ ਜੀ। ਤੁਸੀਂ ਕਦੋਂ ਕਬੱਡੀ ਖੇਡਣੀ ਸ਼ੁਰੂ ਕੀਤੀ ਔਰ ਤੁਹਾਡਾ ਕਿੱਦਾਂ ਕਬੱਡੀ ਨਾਲ ਜੁੜੇ ਤੁਸੀਂ? ਮੈਂ ਜੀ ਵੇਟ 54 ਕਿਲੋ ਤੋਂ ਹੀ ਖੇਡਣੀ ਸਟਾਰਟ ਕੀਤੀ ਆ ਅਤੇ ਕਾਫੀ ਟਾਈਮ ਹੋ ਗਿਆ, ਜਾਣੀ ਕਿ 6-7 ਸਾਲ ਤੋਂ ਮੈਂ ਓਪਨ ਦੇ ਵਿੱਚ ਸਟਾਰਟਿੰਗ ਕਰ ਲਈ ਸੀਗੀ। ਪਹਿਲਾਂ 70 ਕਿਲੋ ਦੇ ਮੈਚ ਖੇਡਦਾ ਸੀ, ਹੌਲੀ ਹੌਲੀ ਓਪਨ ਦੇ ਵਿੱਚ ਸਟਾਰਟਿੰਗ ਹੋ ਗਈ। ਸਾਡੇ ਪਿੰਡ ਪੱਧਰ ਦੀ ਵਧੀਆ ਟੀਮ ਹੁੰਦੀ ਸੀ। ਕਬੱਡੀ ਖੇਡ ਵਿੱਚ ਜਦੋਂ ਵੀ ਕੋਈ ਖੇਡ ਵਿੱਚ ਖਿਡਾਰੀ ਖੇਡਦਾ ਹੈ, ਉਹ ਕੋਈ ਨਾ ਕੋਈ ਕਿਸੇ ਪਰਸਨ ਨੂੰ ਆਪਣਾ ਗੁਰੂ ਧਾਰਦਾ ਹੈ। ਉਹ ਤੁਹਾਡਾ ਕਿਹੜਾ ਗੁਰੂ ਹੈ? ਜੀ ਮੈਂ ਪਹਿਲਾਂ ਤਾਂ ਕੁਲਦੀਪ ਕੁਮਾਰ ਸਾਡੇ ਪਿੰਡ ਦਾ ਹੀ, ਭੋਲਾ ਭਾਜੀ ਜਿਹਨਾਂ ਨੂੰ ਸਾਡੇ ਸੀਨੀਅਰ ਪਲੇਅਰ ਆ, ਉਹਨਾਂ ਨੂੰ ਹੀ ਆਪਣਾ ਉਸਤਾਦ ਮੰਨਦਾ। ਉਸ ਤੋਂ ਬਾਅਦ ਮੰਗੀ ਉਸਤਾਦ ਜੀ, ਕਬੱਡੀ ਦੇ ਕਿੰਗ, ਉਹਨਾਂ ਦੀ ਟੀਮ ਵਿੱਚ ਖੇਡਦਾ ਅਤੇ ਉਹੀ ਸਾਡੇ ਟੀਮ ਨੂੰ ਖਿਡਾਉਣ ਵਾਲੇ ਆ। ਤੁਸੀਂ ਜਦੋਂ ਵੀ ਕਬੱਡੀ ਖੇਡਦੇ ਔਰ ਰੇਡ ਪਾਉਣ ਜਾਂਦੇ ਵਿਰੋਧੀ ਘੇਰੀ ਉੱਤੇ, ਕਿਹੜਾ ਜਾਫੀ ਤੁਹਾਨੂੰ ਇੱਦਾਂ ਦਾ ਲੱਗਦਾ ਹੈ ਜਿਹ 'ਤੇ ਥੋੜ੍ਹੀ ਰੇਡ ਪਾਉਣੀ ਔਖੀ ਲੱਗਦੀ ਹੈ? ਤਕਰੀਬਨ ਤਾਂ ਜੀ ਸਾਰੇ ਜਾਫੀਆਂ ਦੀ ਵਧੀਆ ਹੀ ਹੁੰਦੀ ਆ। ਰੇਡਰ ਨੂੰ ਜੱਫੇ ਪੈਂਦੇ ਆ, ਜਾਫੀ ਨੇ ਜੱਫੇ ਲਾਉਣੇ ਆ, ਸਾਰੇ ਹੀ ਤਕਰੀਬਨ ਜਾਫੀ ਵਧੀਆ ਆ। ਉੱਦਾਂ ਜੀ ਸਭ ਨਾਲੋਂ ਵਧੀਆ ਜਾਫੀ ਮੈਨੂੰ ਮੰਗੀ ਉਸਤਾਦ ਜੀ ਲੱਗਦੇ ਆ ਜੀ। ਜਦੋਂ ਤੁਸੀਂ ਆਪਣੇ ਰੇਡਾਂ ਪਾਉਣੇ ਕਿਸੇ ਟੀਮ ਵੱਲੋਂ ਔਰ ਤੁਹਾਡੇ ਨਾਲ ਕਿਹੜਾ ਰੇਡਾਂ ਪਾਵੇ ਉਹ ਤੁਹਾਨੂੰ ਚੰਗੀ ਤੁਹਾਡੀ ਪਰਫੋਰਮੈਂਸ ਰਹਿੰਦੀ ਹੈ? ਜੀ ਬੈਸਟ ਨੂੰ ਤਾਂ ਸਾਰੇ ਪਲੇਅਰ ਹੀ ਵਧੀਆ ਵਾ, ਜਾਣੀ ਕਿ ਮੈਂ 2016 ਦੇ ਵਿੱਚ ਨਾਰਥ ਫੈਡਰੇਸ਼ਨ 'ਚ ਖੇਡਦਾ ਸੀਗਾ ਅਤੇ ਦੁੱਲਾ ਬੱਗਾ ਪਿੰਡ, ਮੱਖਣ ਮੱਖੀ, ਰੇਸ਼ਮ ਭਾਜੀ, ਉਹਨਾਂ ਦੇ ਨਾਲ ਮੈਂ ਜਦੋਂ ਕਬੱਡੀਆਂ ਪਾਉਂਦਾ ਸੀ, ਮੈਂ ਬਹੁਤ ਆਸਾਨ ਵਧੀਆ ਲੱਗਦਾ ਸੀਗਾ, ਬਹੁਤ ਆਸਾਨ ਤਰੀਕੇ ਨਾਲ ਵਧੀਆ ਕਬੱਡੀਆਂ ਪੈਂਦੀਆਂ ਜੀ। ਜਦੋਂ ਤੁਸੀਂ ਕੋਈ ਮੈਚ ਖੇਡਦੇ ਆ ਔਰ ਮੈਚ ਇੱਕਦਮ ਫਸ ਜਾਂਦਾ, ਤੁਹਾਨੂੰ ਲਗਾਤਾਰ ਜੱਫੇ ਲੱਗਦੇ ਆ, ਫਿਰ ਕਿੱਦਾਂ ਤੁਸੀਂ ਉਹ ਕਮਬੈਕ ਕਰਦੇ ਗੇਮ 'ਚ? ਕੀ ਪਲਾਨ ਨੂੰ ਆਪਣੇ ਚੇਂਜ ਕਰਦੇ? ਜੀ ਉਹਦੇ ਵਿੱਚ ਆਪਣਾ ਮਾਈਂਡ ਐਨ ਫਰੈਸ਼ ਰੱਖ ਕੇ ਹੀ ਮੈਚ ਖੇਡਿਆ ਜਾਵੇ ਤਾਂ ਵਧੀਆ ਵਾ। ਜਦੋਂ ਆਪਣਾ ਕੋਈ ਟੀਮ 'ਤੇ ਪ੍ਰੈਸ਼ਰ ਹੁੰਦਾ ਵਾ, ਉੱਧਰੋਂ ਜਾਫ ਲਾਈਨ 'ਤੇ ਪ੍ਰੈਸ਼ਰ ਹੋ ਜਾਂਦਾ, ਰੇਡ ਲਾਈਨ 'ਤੇ ਪ੍ਰੈਸ਼ਰ ਹੋ ਜਾਂਦਾ, ਜੱਫੇ ਬਰੋਬਰ ਹੋਏ ਹੁੰਦੇ ਆ। ਅਤੇ ਮੰਗੀ ਭਾਜੀ ਬਹੁਤ ਹੀ ਇੱਦਾਂ ਤਰੀਕੇ ਦੇ ਨਾਲ ਸਾਨੂੰ ਘੜਾਉਂਦੇ ਆ ਕਿ ਅਸੀਂ ਫਸਿਆ ਹੋਇਆ ਮੈਚ ਵੀ ਕੱਢ ਲਈਦਾ। ਆਮ ਤੌਰ 'ਤੇ ਕਿਹਾ ਜਾਂਦਾ ਵੀ ਜਦੋਂ ਕੋਈ ਖੇਡ ਦੇ ਵਿੱਚ ਜਿਹੜੇ ਫਾਰਮੈਟ 'ਚ ਹੀ ਉਹ ਖਿਡਾਰੀ ਖੇਡਦਾ ਹੈ, ਚਾਹੇ ਉਹ ਰੇਡਰ ਹੁੰਦਾ ਹੈ, ਉਸ ਫਾਰਮੈਟ 'ਚ ਉਹ ਪੂਰਾ ਐਕਸਪਰਟ ਹੁੰਦਾ ਹੈ। ਜਿਹੜਾ ਜਾਫੀ ਹੁੰਦਾ ਹੈ ਉਹ ਪੂਰੇ ਜਾਫ ਲਾਈਨ 'ਚ ਐਕਸਪਰਟ ਹੁੰਦਾ ਹੈ। ਪਰ ਤੁਸੀਂ ਇਹ ਦੋਨੋਂ ਕੰਮ ਕਰ ਲੈਂਦੇ, ਰੇਡਾਂ ਵੀ ਪਾ ਲੈਂਦੇ
ਜੱਫੇ ਵੀ ਲਾ ਲੈਂਦੇ, ਇਹ ਕਿੱਦਾਂ ਤੁਸੀਂ ਇਹ ਦੋਵਾਂ ਚੀਜ਼ਾਂ ਨੂੰ ਮੈਨੇਜਮੈਂਟ ਕਰਦੇ? ਇਹ ਸਟਾਰਟਿੰਗ ਦੇ ਵਿੱਚ ਜੀ ਜਦੋਂ ਮੈਂ ਬੇਟ ਦੇ ਮੈਚ ਖੇਡਦਾ ਹੁੰਦਾ ਸੀ, ਪਹਿਲਾਂ ਮੈਂ ਸਟੋਪਰ ਹੀ ਸੀਗਾ ਜਿਸ ਟਾਈਮ, ਤੇ 2010-11 ਦੇ ਵਿੱਚ ਜਦੋਂ ਓਪਨ ਦੇ ਵਿੱਚ ਆਇਆ ਹੌਲੀ ਹੌਲੀ, ਤਾਂ ਮੇਰੇ ਚਾਚਾ ਜੀ ਦਾ ਕਹਿਣ ਸੀਗਾ ਨਹੀਂ ਤੂੰ ਕਬੱਡੀਆਂ ਪਾਉਂਦਾ, ਕਬੱਡੀਆਂ ਵਧੀਆ ਪਾਉਂਦਾ, ਤੂੰ ਕਬੱਡੀਆਂ ਪਾਇਆ ਕਰ। ਪਰ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਜਾਫੀ ਸੀਗਾ, ਇਸ ਦੇ ਕਰਕੇ ਵੀ ਮੈਂ ਹੁਣ ਕਿਸੇ ਵੀ ਟੀਮ ਦੇ ਨਾਲ ਮੈਚ ਕਿਤੇ ਫਸਿਆ ਹੋਵੇ ਤਾਂ ਲੋੜ ਹੋਵੇ ਤਾਂ ਘੇਰੀ ਦੇ ਵਿੱਚ ਲਾ ਕੇ ਆਪਣਾ ਕੰਮ ਕਰ ਲਈਦਾ ਜੀ। ਜਦੋਂ ਤੁਸੀਂ ਰੇਡਰ ਵੀ ਹੋ ਜਾਫੀ ਹੋ, ਤੁਹਾਨੂੰ ਦੋਵਾਂ ਦੇ ਕਮਜ਼ੋਰੀਆਂ ਦਾ ਪਤਾ ਵੀ ਰੇਡਰ ਨੂੰ ਕਿੱਥੋਂ ਫੜਨਾ ਔਰ ਜਿਹੜਾ ਕਿੱਥੋਂ ਜੱਫੀ ਨੂੰ ਹੱਥ ਲਾਉਣਾ, ਇਹਦਾ ਕਿੰਨਾ ਕੁ ਤੁਹਾਨੂੰ ਫਾਇਦਾ ਮਿਲਦਾ ਗੇਮ ਵਿੱਚ? ਇਹਦੇ ਵਿੱਚ ਕੋਈ ਜ਼ਿਆਦਾ ਨਹੀਂਗਾ ਜੀ, ਇਹਦੇ ਵਿੱਚ ਤਾਂ ਇਦਾਂ ਹੀ ਆ ਕਿ ਆਪਣਾ ਜੋ ਐਕਸਪੀਰੀਅੰਸ ਆਪਾਂ ਗੇਮ ਕਰਦੇ ਪਏ ਹਾਂ, ਹੌਲੀ ਹੌਲੀ ਇੰਨੇ ਚਿਰ ਦੇ ਖੇਡਦੇ ਤੋਂ ਹੀ ਐਕਸਪੀਰੀਅੰਸ ਹੋਇਆ। ਇਸ ਤੋਂ ਬਾਅਦ ਵੀ ਕਿ ਮੈਂ ਮੈਚ ਖੇਡਦੇ ਸਮੇਂ, ਆਪਣਾ ਮੈਚ ਖੇਡਣ ਤੋਂ ਬਾਅਦ ਮੈਂ ਦੂਸਰੇ ਪਲੇਅਰਾਂ ਦੇ ਮੈਚ ਜ਼ਰੂਰ ਦੇਖਦਾ ਹੁੰਦਾ, ਉਹਦੇ ਵਿੱਚੋਂ ਬਹੁਤ ਕੁਛ ਸਾਨੂੰ ਸਿੱਖਣ ਨੂੰ ਮਿਲਦਾ। ਇਹ ਬੋਲਾ ਜੀ ਤੁਹਾਡੇ ਪਿੰਡ ਦੇ ਬਹੁਤ ਸਟਾਰ ਖਿਡਾਰੀ ਦੇ, ਉਹਨਾਂ ਦਾ ਅੱਜ ਵੀ ਇੱਕ ਕੋਚਿੰਗ ਦੇ ਤੌਰ 'ਤੇ ਨਾਂ ਚੱਲਦਾ, ਔਰ ਉਹਨਾਂ ਦੀ ਜਿਹੜੀ ਗੇਮ ਆ ਉੱਥੋਂ ਤੁਹਾਨੂੰ ਕਿੰਨੀ ਕੁ ਪ੍ਰੇਰਨਾ ਮਿਲੀ ਔਰ ਕਿੰਨਾ ਕੁ ਤੁਹਾਨੂੰ ਉੱਥੋਂ ਤੁਹਾਡੇ ਲਈ ਜਿਹੜੇ ਯੂਜ਼ਫੁਲ ਹੁੰਦੇ ਆ ਬੋਲਾ ਜੀ ਦਾ ਜਿਹੜਾ ਤਜਰਬਾ? ਮੈਂ ਤਾਂ ਜੀ ਜਦੋਂ ਕਬੱਡੀ ਸਟਾਰਟਿੰਗ ਕੀਤੀ ਸੀ, ਮੈਂ ਪਹਿਲਾਂ ਗਰਾਊਂਡ ਦੇ ਵਿੱਚ ਦੇਖਣ ਜਾਂਦਾ ਹੁੰਦਾ ਸੀ, ਸਾਡੇ ਭਾਜੀ ਹੁਣੀ ਖੇਡਦੇ ਹੁੰਦੇ ਸੀਗੇ, ਅਤੇ ਮੇਰਾ ਉਦੋਂ 38 ਕਿਲੋ ਵਜਨ ਹੁੰਦਾ ਸੀਗਾ। 54 ਕਿਲੋ ਇੱਕ ਸਾਲ ਪਿੰਡ ਵਿੱਚ ਮੈਨੂੰ 54 ਕਿਲੋ ਖੇਡਣ ਦਾ ਮੌਕਾ ਮਿਲਿਆ ਸੀਗਾ, ਉਦੋਂ ਮੈਂ ਵਧੀਆ ਖੇਡਿਆ ਸੀਗਾ। ਅਤੇ ਭਾਜੀ ਹੁਣਾਂ ਦੇ ਨਾਲ ਹੌਲੀ ਹੌਲੀ ਅਸੀਂ ਓਪਨ ਦੇ ਮੈਚ, ਜਿੱਦਾਂ ਵੀ ਸੋਨੂ ਭਾਜੀ ਸਾਨੂੰ ਬੋਲਾ ਭਾਜੀ ਲੈ ਕੇ ਜਾਂਦੇ ਹੁੰਦੇ ਸੀਗੇ ਖੇਡਣ, ਅਸੀਂ ਉਹਨਾਂ ਦੇ ਨਾਲ ਹੀ ਸਟਾਰਟਿੰਗ ਕੀਤੀ ਆ ਗੇਮ ਦੀ, ਅਤੇ ਅੱਜ ਉਹ NRI ਕਬੱਡੀ ਕਲੱਬ ਦੇ ਕੋਚ ਆ, ਅਤੇ 2 ਸਾਲ ਤੋਂ ਮੈਂ ਉਹਨਾਂ ਦੇ ਨਾਲ ਹੀ NRI ਦੀ ਟੀਮ ਦੇ ਵਿੱਚ ਖੇਡਦੇ ਹਾਂ ਜੀ। ਤੁਹਾਡੇ ਜਿਹੜਾ ਪਿੰਡ 'ਚ ਲਗਾਤਾਰ ਟੂਰਨਾਮੈਂਟ ਹੁੰਦਾ ਆ ਰਿਹਾ ਔਰ ਤੁਹਾਨੂੰ ਵੀ ਉੱਥੇ ਖੇਡਣ ਦਾ ਤਜਰਬਾ ਮਿਲਦਾ, ਜਦੋਂ ਤੁਸੀਂ ਆਪਣੇ ਪਿੰਡ ਮੈਚ ਖੇਡਦੇ ਆ ਉੱਥੇ ਚੰਗਾ ਪ੍ਰਦਰਸ਼ਨ ਕਰਨ ਦਾ ਤੁਹਾਡੇ 'ਤੇ ਕਿੰਨਾ ਕੁ ਦਬਾਅ ਹੁੰਦਾ? ਕਿਉਂਕਿ ਆਪਣੇ ਜਿਹੜਾ ਪਿੰਡ ਹੈ, ਆਪਣੇ ਲੋਕਾਂ ਦੇ, ਆਪਣੇ ਪਰਿਵਾਰ ਦੇ ਅੱਗੇ ਖੇਡਣਾ ਹਰ ਇੱਕ ਖਿਡਾਰੀ ਥੋੜ੍ਹਾ ਮੁਸ਼ਕਿਲ ਹੁੰਦਾ। ਸਾਡੇ ਪਿੰਡ ਜੀ ਜਿਹੜੇ ਮੈਚ ਹੁੰਦੇ ਆ, ਸਾਡੇ ਪਿੰਡ ਕੋਈ ਅਸੀਂ ਕਮੇਟੀ ਨਹੀਂ ਬਣਾਉਂਦੇ, ਸਾਡੇ NRI ਵੀਰ ਸਹਿਯੋਗ ਕਰਦੇ ਆ, ਪਿੰਡ ਦਾ ਸਹਿਯੋਗ ਹੁੰਦਾ। ਸਾਡੇ ਸਾਰੇ ਹੀ ਮੁੰਡੇ ਜਾਂ ਕੋਈ ਵੀ ਸਿਆਣੇ ਬੰਦੇ ਆ, ਸਾਰੇ ਸੇਵਾਦਾਰ ਵਾ। ਉਸ ਦੇ ਵਿੱਚ ਜੀ ਅਸੀਂ ਜੋ ਵੀ ਕਰਦੇ ਆ, ਪਹਿਲਾਂ ਸਾਨੂੰ ਬਹੁਤ ਕੰਮ ਕਰਨਾ ਪੈਂਦਾ ਵਾ। ਜਿਸ ਟਾਈਮ ਜਿਹੜੇ ਟਾਈਮ ਮੈਚ ਅਸੀਂ ਖੇਡਣੇ ਆ ਬਹੁਤ ਪ੍ਰੈਸ਼ਰ 'ਚ ਹੁੰਦੇ ਆ, ਅਤੇ ਕੋਈ ਚੱਕਰ ਨਹੀਂ ਜੀ, ਵਧੀਆ ਖੇਡ ਹੁੰਦਾ ਪਿੰਡ ਦੇ ਮੈਚ, ਬਾਬੇ ਦੀ ਕਿਰਪਾ ਨਾਲ ਵਧੀਆ ਲੱਗ ਜਾਂਦੇ ਜੀ। ਕਬੱਡੀ 'ਚ ਇਹ ਗੱਲ ਉੱਠ ਰਹੀ ਹੈ ਵੀ ਨਸ਼ਾ ਫੈਲ ਰਿਹਾ ਔਰ ਖਿਡਾਰੀ ਨਸ਼ਾ ਕਰਕੇ ਕਬੱਡੀ ਖੇਡਦੇ ਆ, ਤੁਹਾਨੂੰ ਕੀ ਲੱਗਦਾ ਇਹ ਕੀ ਜਿਹੜੇ ਨਸ਼ੇ ਦੇ ਦੋਸ਼ ਲੱਗਦੇ ਕਬੱਡੀ ਖਿਡਾਰੀਆਂ 'ਤੇ, ਇਹ 'ਤੇ ਕਿੰਨੀ ਕੁ ਸੱਚਾਈ ਹੈ ਜੀ? ਇਹ ਤਾਂ ਗੱਲ ਕਹਿਣ ਦੀ ਆ, ਸਾਰੀ ਹਰੇਕ ਕੋਈ ਕਹਿੰਦਾ ਕਬੱਡੀ ਪਲੇਅਰ ਨਸ਼ਾ ਕਰਦੇ ਆ, ਕਬੱਡੀ ਪਲੇਅਰ ਨਸ਼ਾ ਕਰਦੇ ਆ। ਇਹ ਤਾਂ ਜੀ ਜਿਹੜੇ ਗੇਮ ਨਹੀਂ ਕਰਦੇ ਉਹ ਵੀ ਨਸ਼ਾ ਕਰਦੇ ਆ, ਉਹ ਤਾਂ ਨਹੀਂ ਹਟਦੇ। ਇਹ ਤਾਂ ਜੀ ਕੋਈ ਕਰਦਾ ਵਾ, ਕੋਈ ਨਹੀਂ ਕਰਦਾ, ਸਾਰਿਆਂ ਨੂੰ ਇੱਕੋ ਥਾਂ ਰੱਖਣਾ ਵਧੀਆ ਗੱਲ ਨਹੀਂ ਗੀ। ਕਬੱਡੀ ਪਲੇਅਰ ਇੱਦਾਂ ਨਹੀਂ ਗਾ ਵੀ ਸਾਰੇ ਹੀ ਨਸ਼ਾ ਕਰਕੇ ਖੇਡਦੇ ਆ। ਅਸੀਂ ਤਾਂ ਮੈਂ ਮੈਚਾਂ 'ਤੇ ਜਾਂਦਾ ਵਾਂ, ਇੱਕ ਥਾਂ ਕੱਪੜੇ ਲਾਉਂਦੇ ਆ ਪਲੇਅਰ, ਕੋਈ ਕਿਤੇ ਵੱਖਰਾ ਜਾ ਕੇ ਕੱਪੜੇ ਨਹੀਂ ਲਾਉਂਦੇ, ਕੋਈ ਇਸ ਤਰ੍ਹਾਂ ਦਾ ਨਸ਼ਾ ਨਹੀਂ ਗਾ ਜੀ। ਤੁਹਾਡਾ ਹੁਣ ਇਹ ਨੈਕਸਟ ਟਾਈਮ ਕੀ ਐਵੇਂ ਆ, ਤੁਸੀਂ ਆਪਣਾ ਕੀ ਟੀਚਾ ਲੈ ਕੇ ਚੱਲ ਰਹੇ ਹੋ? ਮੈਂ ਤਾਂ ਜੀ ਦੇਖੋ ਜੀ ਬਾਹਰ ਖੇਡਣ ਦੀ ਖੁਆਇਸ਼ ਆ, ਸੋਨੂ ਭਾਜੀ ਹੁਣਾਂ ਦੇ ਨਾਲ ਹੀ ਖੇਡਦੇ ਆ, ਉਹਨਾਂ 'ਤੇ ਹੀ ਆ ਸਾਰਾ ਕੁਛ ਛੱਡਿਆ ਹੋਇਆ। ਤਾਂ ਦੇਖਦੇ ਆ ਕਿ ਵਧੀਆ ਤਰੀਕੇ ਨਾਲ ਪ੍ਰੈਕਟਿਸ ਕੀਤੀ ਆ। ਪਿੱਛੇ ਮੇਰੇ 2016 ਦੇ ਵਿੱਚ ਇੰਜਰੀ ਆ ਗਈ ਸੀ ਜ਼ਿਆਦਾ ਬਾਂਹ ਦੇ ਵਿੱਚ, ਉਸ ਤੋਂ ਬਾਅਦ ਰਿਕਵਰੀ ਕਰਨੀ ਬਹੁਤ ਮੁਸ਼ਕਿਲ ਹੋ ਰਹੀ ਸੀ, ਮੇਰੇ ਤੋਂ ਪ੍ਰੈਕਟਿਸ ਨਹੀਂ ਹੋ ਰਹੀ ਸੀ। ਅਤੇ ਐਤਕੀ ਥੋੜ੍ਹਾ ਜਿਹਾ ਜੀ ਠੀਕ ਆ, ਐਤਕੀ ਪੂਰਾ ਜ਼ੋਰ ਮਾਰਾਂਗੇ ਬਾਬੇ ਦੀ ਕਿਰਪਾ ਨਾਲ, ਦੇਖਦੇ ਹਾਂ ਜੀ ਕਿੱਦਾਂ ਹੁੰਦੀ ਆ। ਇਹ ਸਨ ਹਰਫਲ ਮੁਹੱਲਾ ਕਬੱਡੀ ਖਿਡਾਰੀ ਹੈਪੀ ਬਲੇਡ, ਜਿਹੜੇ ਖੇਡ ਮੈਦਾਨਾਂ ਦੇ ਉੱਪਰ ਜਿੱਥੇ ਰੇਡਾਂ ਪਾਉਂਦੇ ਨੇ ਉੱਥੇ ਜੱਫੇ ਵੀ ਲਾਉਂਦੇ ਨੇ। ਮੌਜੂਦਾ ਦੌਰ ਵਿੱਚ ਇਹਨਾਂ ਦੀ ਜਿਹੜੀ ਫੁੱਲ ਚਰਚਾ ਹੋ ਰਹੀ ਹੈ ਖੇਡ ਮੈਦਾਨਾਂ 'ਤੇ, ਔਰ ਲਗਾਤਾਰ ਇਹ ਆਪਣੀਆਂ ਜਿਸ ਵੀ ਟੀਮ ਵੱਲੋਂ ਖੇਡਦੇ ਨੇ ਉਸ ਨੂੰ ਜਿੱਤ ਦਰਜ ਕਰਵਾਉਂਦੇ ਨੇ।